ਦਰਬਾਰ ਸਾਹਿਬ ਇੱਕ ਐਸਾ ਸਥਾਨ ਹੈ ਜਿੱਥੇ ਜਾ ਕੇ ਕੋਈ ਵੀ ਕੁਝ ਮੰਗੇ ਤਾਂ ਉਸ ਨੂੰ ਉਹ ਮਿਲ ਜਾਂਦਾ ਹੈ। ਦਰਬਾਰ ਸਾਹਿਬ ਦੇ ਚਾਰੋਂ ਪਾਸੇ ਦਰਵਾਜ਼ੇ ਖੁੱਲ੍ਹੇ ਰਹਿਣ ਦਾ ਰਾਜ ਵੀ ਇਹੀ ਹੈ। ਕੋਈ ਵੀ ਉੱਥੇ ਜਾ ਕੇ ਗੁਰੂ ਰਾਮਦਾਸ ਕੋਲੋਂ ਮੰਗ ਕੇ ਲੈ ਸਕਦਾ ਹੈ। ਸਾਡੀਆਂ ਭਾਵਨਾਵਾਂ ਆਸਥਾਵਾਂ ਦਰਬਾਰ ਸਾਹਿਬ ਦੇ ਨਾਲ ਜੁੜੀਆਂ ਹਨ। ਅਸੀਂ ਹਰ ਰੋਜ਼ ਹੀ ਆਏ ਦਿਨ ਕੋਈ ਨਾ ਕੋਈ ਗੱਲ, ਕੋਈ ਚਮਤਕਾਰ ਸੁਣਦੇ ਰਹਿੰਦੇ ਹਾਂ ਕਿ ਦਰਬਾਰ ਸਾਹਿਬ ਵਿੱਚ ਕੋਈ ਚਮਤਕਾਰ ਹੋਇਆ ਹੈ। ਅਸੀਂ ਸੁਣਦੇ ਰਹਿੰਦੇ ਹਾਂ ਕਿ ਦਰਬਾਰ ਸਾਹਿਬ ਮੱਥਾ ਟੇਕਣ ਨਾਲ ਜਾਂ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਉਸ ਰੋਗੀ ਦੇ ਰੋਗ ਕੱਟੇ ਗਏ। ਐਸੇ ਬਹੁਤ ਕਿੱਸੇ, ਬਹੁਤ ਚਮਤਕਾਰ ਸੁਣਨ ਲਈ ਸਾਨੂੰ ਮਿਲਦੇ ਹਨ। ਕਈ ਐਸੇ ਕਾਰਜ ਵੀ ਦਰਬਾਰ ਸਾਹਿਬ ਦੇ ਵਿੱਚ ਸੰਪੂਰਨ ਹੋਏ ਜੋ ਅਸੰਭਵ ਸਨ, ਪਰ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੀ ਸ਼ਕਤੀ ਨੇ ਉਹ ਸਾਰੇ ਸੰਭਵ ਕਰ ਦਿੱਤੇ। ਅੱਜ ਐਸੀ ਹੀ ਇੱਕ ਚਮਤਕਾਰੀ ਘਟਨਾ ਦੱਸਣ ਜਾ ਰਹੇ ਹਾਂ ਕਿ ਇੱਕ ਨੌਜਵਾਨ ਬੀਬੀ ਜਿਸ ਨੂੰ ਭਾਰੀ ਸਰੀਰਕ ਰੋਗ ਸੀ, ਡਾਕਟਰਾਂ ਵੱਲੋਂ ਉਸ ਨੂੰ ਜਵਾਬ ਹੋ ਗਿਆ ਸੀ, ਪਰ ਦਰਬਾਰ ਸਾਹਿਬ ਆ ਕੇ ਉਸ ਨਾਲ ਇੱਕ ਐਸਾ ਚਮਤਕਾਰ ਹੋਇਆ ਜਿਸ ਨਾਲ ਉਸਦੀ ਸਾਰੀ ਜ਼ਿੰਦਗੀ ਹੀ ਪਲਟ ਕੇ ਰਹਿ ਗਈ। ਅੱਜ ਸਾਰੀ ਦੁਨੀਆਂ ਵਿੱਚ ਉਸ ਲੜਕੀ ਦੀਆਂ ਗੱਲਾਂ ਹੋ ਰਹੀਆਂ ਹਨ ਕਿ ਦਰਬਾਰ ਸਾਹਿਬ ਵਿੱਚ ਆ ਕੇ ਉਸ ਨੇ ਇੱਕ ਚਮਤਕਾਰ ਦੇਖਿਆ ਜਿਸ ਨੂੰ ਦੇਖ ਕੇ ਉਸਦੀ ਜ਼ਿੰਦਗੀ ਹੀ ਬਦਲ ਗਈ। ਜਿੱਥੇ ਸਾਡੀ ਸਾਇੰਸ ਆ ਕੇ ਹਾਰ ਜਾਂਦੀ ਹੈ, ਉੱਥੇ ਗੁਰੂ ਦੀ ਸ਼ਕਤੀ ਕੰਮ ਆਉਂਦੀ ਹੈ ਅਤੇ ਆਪਣਾ ਕ੍ਰਿਸ਼ਮਾ ਵਿਖਾਉਂਦੀ ਹੈ। ਆਓ ਹੁਣ ਤੁਹਾਨੂੰ ਇਸ ਵੀਡੀਓ ਵੱਲ ਲੈ ਕੇ ਚੱਲਦੇ ਹਾਂ ਕਿ ਦਰਬਾਰ ਸਾਹਿਬ ਵਿੱਚ ਹੋਏ ਇਸ ਚਮਤਕਾਰ ਨੂੰ ਤੁਹਾਡੇ ਸਨਮੁੱਖ ਕਰ ਸਕੀਏ। ਜ਼ਿੰਦਗੀ ਨੂੰ ਸਫਲ ਕਰਨਾ ਚਾਹੁੰਦੇ ਹੋ ਤਾਂ ਦਰਬਾਰ ਸਾਹਿਬ ਦੀ ਇਸ ਮਹਿਮਾ ਦੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਇੱਕ ਨੌਜਵਾਨ ਬੀਬੀ ਜੋ ਕੰਨਿਆ ਕਾਲਜ ਵਿੱਚ ਪੜ੍ਹਦੀ ਆਪਣੀ ਗ੍ਰੈਜੂਏਸ਼ਨ ਦੀ ਪੜ੍ਹਾਈ ਕਰਦੀ ਸੀ, ਉਸ ਬੀਬੀ ਦਾ ਕਾਲਜ ਆਉਣ ਸਮੇਂ ਪੜ੍ਹਾਈ ਸਮੇਂ ਸਿਰ ਦਰਦ ਕਰਦਾ ਸੀ ਅਤੇ ਦਰਦ ਇੰਨੀ ਹੁੰਦੀ ਸੀ ਕਿ ਸਹੀ ਨਹੀਂ ਸੀ ਜਾਂਦੀ। ਇਹ ਸਿਲਸਿਲਾ ਪੂਰਾ ਇੱਕ ਮਹੀਨੇ ਤੱਕ ਚੱਲਿਆ। ਉਹ ਵਿਚਾਰੀ ਸਿਰ ਦਰਦ ਨਾਲ ਹਰ ਵੇਲੇ ਜੂਝਦੀ ਰਹਿੰਦੀ। ਇੰਨੀ ਸਿਰ ਦਰਦ ਦੇ ਚੱਲਦੇ ਉਸ ਬੀਬੀ ਨੂੰ ਪੈਮਸ ਨਜ਼ਦੀਕੀ ਹਸਪਤਾਲ ਵਿੱਚ ਲਿਜਾਇਆ ਗਿਆ। ਡਾਕਟਰ ਨੇ ਉਸ ਬੀਬੀ ਨੂੰ 10 ਦਿਨ ਤੱਕ ਉੱਥੇ ਹੀ ਦਾਖਲ ਰੱਖਿਆ। ਆਪਣੀ ਤਸੱਲੀ ਤੋਂ ਬਾਅਦ ਡਾਕਟਰ ਨੇ 10 ਦਿਨ ਬਾਅਦ ਬੀਬੀ ਦੇ ਪਰਿਵਾਰ ਨੂੰ ਉਸ ਨੂੰ ਘਰ ਲਿਜਾਣ ਲਈ ਕਿਹਾ ਅਤੇ ਦੱਸਿਆ ਕਿ ਹੁਣ ਇਹ ਠੀਕ ਹੋ ਗਈ ਹੈ। ਪਰ ਘਰ ਵਾਪਿਸ ਆਉਣ 'ਤੇ ਉਸ ਬੀਬੀ ਦਾ ਸਿਰ ਦੁਬਾਰਾ ਤੋਂ ਹੀ ਉਵੇਂ ਹੀ ਦੁਖਣ ਲੱਗ ਪਿਆ ਜਿਵੇਂ ਪਹਿਲਾਂ ਦੁਖਦਾ ਹੁੰਦਾ ਸੀ। ਸਾਰਾ ਪਰਿਵਾਰ ਹੈਰਾਨ ਸੀ ਕਿ ਇੰਨੇ ਵੱਡੇ ਹਸਪਤਾਲ ਨੇ 10 ਦਿਨ ਦਾਖਲ ਰੱਖਿਆ ਹੈ ਪਰ ਸਿਰ ਦਰਦ ਰੁਕਿਆ ਨਹੀਂ। ਫਿਰ ਦੁਬਾਰਾ ਤੋਂ ਉਸੇ ਹਸਪਤਾਲ ਬੀਬੀ ਨੂੰ ਲਿਜਾਇਆ ਗਿਆ ਅਤੇ ਦੁਬਾਰਾ ਉਸ ਬੀਬੀ ਨੂੰ ਹਸਪਤਾਲ ਵਿੱਚ 10 ਦਿਨ ਲਈ ਐਡਮਿਟ ਕਰ ਲਿਆ ਗਿਆ। ਉਸ 10 ਦਿਨ ਵਿੱਚ ਬੀਬੀ ਦਾ ਇਲਾਜ ਬਹੁਤ ਜ਼ੋਰਾਂ 'ਤੇ ਚੱਲਿਆ ਪਰ ਕੋਈ ਅਸਰ ਨਾ ਪਿਆ। ਲਗਾਤਾਰ 20 ਦਿਨ ਇਲਾਜ 'ਤੇ ਜਦੋਂ ਬੀਬੀ ਦਾ ਸਿਰ ਦੁਖਣ ਤੋਂ ਨਾ ਹਟਿਆ ਤਾਂ ਡਾਕਟਰ ਨੇ ਕਿਹਾ ਕਿ ਲੜਕੀ ਤੈਨੂੰ ਕੋਈ ਟੈਨਸ਼ਨ ਹੈ, ਤੂੰ ਦਿਮਾਗ ਵਿੱਚ ਕੋਈ ਐਸਾ ਗਮ ਪਾਲ ਰਹੀ ਹੈ ਜਿਸ ਨਾਲ ਤੇਰਾ ਸਿਰ ਦੁਖਦਾ ਹੈ। ਪਰ ਬੀਬੀ ਨੇ ਕਿਹਾ ਕਿ ਮੈਨੂੰ ਤਾਂ ਕੋਈ ਵੀ ਟੈਨਸ਼ਨ ਨਹੀਂ, ਨਾ ਹੀ ਮੇਰੇ ਦਿਮਾਗ 'ਤੇ ਕੋਈ ਬੋਝ ਹੈ, ਕਮੀ ਸ਼ਾਇਦ ਤੁਹਾਡੇ ਇਲਾਜ ਵਿੱਚ ਹੈ। ਪਰ ਡਾਕਟਰ ਨਹੀਂ ਮੰਨਿਆ ਅਤੇ ਕਹਿੰਦਾ ਕਿ ਤੂੰ ਕਾਲਜ ਜਾਇਆ ਕਰ। ਪਰ ਬੀਬੀ ਕਹਿੰਦੀ ਕਿ ਮੇਰਾ ਸਿਰ ਬਹੁਤ ਦੁਖਦਾ ਹੈ, ਮੇਰੇ ਕੋਲ ਜਾਇਆ ਨਹੀਂ ਜਾਂਦਾ। ਫਿਰ ਪਰਿਵਾਰ ਉਸ ਬੀਬੀ ਨੂੰ ਘਰ ਵਾਪਿਸ ਲੈ ਕੇ ਆ ਗਿਆ। 2 ਦਿਨ ਬਾਅਦ ਅਚਾਨਕ ਐਸੀ ਘਟਨਾ ਵਾਪਰੀ ਕਿ ਸਾਰਾ ਪਰਿਵਾਰ ਹੀ ਦੰਗ ਰਹਿ ਗਿਆ। ਇੱਕਦਮ ਹੀ ਉਸ ਲੜਕੀ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ, ਉਹ ਅੱਖਾਂ ਤੋਂ ਅੰਨ੍ਹੀ ਹੋ ਗਈ, ਉਸ ਨੂੰ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ। ਸਾਰਾ ਪਰਿਵਾਰ ਡਰ ਗਿਆ ਕਿ ਕੀ ਹੋ ਗਿਆ ਹੈ। ਉੱਥੇ ਹੀ ਨਜ਼ਦੀਕੀ ਹਸਪਤਾਲ ਵਿੱਚ ਦਿਖਾਇਆ ਗਿਆ ਪਰ ਕੋਈ ਗੱਲ ਨਾ ਬਣੀ। ਫਿਰ ਲੜਕੀ ਨੇ ਆਪਣੇ ਹੀ ਮੂੰਹੋਂ ਕਿਹਾ ਕਿ ਮੈਨੂੰ ਸ਼੍ਰੀ ਦਰਬਾਰ ਸਾਹਿਬ ਸਰੋਵਰ ਵਿੱਚ ਇਸ਼ਨਾਨ ਕਰਵਾ ਦਿਓ। ਅੱਖਾਂ ਦੀ ਰੋਸ਼ਨੀ ਜਦੋਂ ਡਾਕਟਰਾਂ ਤੋਂ ਚੈੱਕ ਕਰਵਾਈ ਗਈ ਤਾਂ ਡਾਕਟਰਾਂ ਦਾ ਕਹਿਣਾ ਸੀ ਕਿ ਅੱਖਾਂ ਤਾਂ ਤੁਹਾਡੀਆਂ ਬਿਲਕੁਲ ਠੀਕ ਹਨ, ਤੁਸੀਂ ਨਾ ਦੇਖ ਸਕਣ ਦਾ ਝੂਠ ਬੋਲ ਰਹੇ ਹੋ। ਅੱਖਾਂ ਦੇ ਨਾਲ ਨਾਲ ਲੜਕੀ ਦੇ ਦੋਨੋਂ ਕੰਨ ਵੀ ਬੰਦ ਹੋ ਗਏ, ਕੁਝ ਵੀ ਸੁਣਾਈ ਨਹੀਂ ਸੀ ਦੇ ਰਿਹਾ, ਘਰ ਦੇ ਹੋਰ ਪਰੇਸ਼ਾਨ ਹੋ ਗਏ। ਜਦੋਂ ਦਰਬਾਰ ਸਾਹਿਬ ਦੀ ਗੱਲ ਯਾਦ ਆਈ ਤਾਂ ਇੱਕ ਵੀਲ ਚੇਅਰ 'ਤੇ ਬਿਠਾ ਕੇ ਉਸ ਬੀਬੀ ਨੂੰ ਦਰਬਾਰ ਸਾਹਿਬ ਵਿੱਚ ਲਿਆਂਦਾ ਗਿਆ। ਬੀਬੀ ਦੀ ਵੀਲ ਚੇਅਰ ਨੂੰ ਅਚਾਨਕ ਹੀ ਪਰਿਕਰਮਾ ਵਿੱਚ ਇੱਕ ਠੇਡਾ ਲੱਗਿਆ ਜਿਸ ਨਾਲ ਦਰਬਾਰ ਸਾਹਿਬ ਦੇ ਅੰਦਰ ਹੀ ਉਸ ਬੀਬੀ ਦਾ ਕੰਨ ਇੱਕ ਚਾਲੂ ਹੋ ਗਿਆ ਅਤੇ ਉਸ ਨੂੰ ਇੱਕ ਕੰਨ ਤੋਂ ਸੁਣਨ ਲੱਗ ਪਿਆ। ਫਿਰ ਉਸ ਬੀਬੀ ਨੂੰ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਾਇਆ ਗਿਆ। ਇਸ਼ਨਾਨ ਕਰਦੇ ਹੀ ਉਸ ਬੀਬੀ ਨਾਲ ਐਸਾ ਚਮਤਕਾਰ ਹੋਇਆ ਕਿ ਜਿਸ ਨੂੰ ਉਹ ਕਦੇ ਵੀ ਜ਼ਿੰਦਗੀ ਵਿੱਚ ਭੁੱਲ ਨਹੀਂ ਸਕਦੀ। ਇਸ਼ਨਾਨ ਕਰਕੇ ਆਈ ਜਦੋਂ ਬੀਬੀ ਤਾਂ ਉਸ ਦੀਆਂ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ। ਦਰਬਾਰ ਸਾਹਿਬ ਸਰੋਵਰ ਵਿੱਚ ਇਸ਼ਨਾਨ ਕਰਨ ਦੇ ਨਾਲ ਉਸ ਬੀਬੀ ਦੀ ਅੱਖਾਂ ਦੀ ਰੋਸ਼ਨੀ ਜੋ ਡਾਕਟਰਾਂ ਕੋਲੋਂ ਠੀਕ ਨਹੀਂ ਹੋਈ, ਗੁਰੂ ਰਾਮਦਾਸ ਜੀ ਦੀ ਸ਼ਕਤੀ ਨਾਲ ਉਹ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ।
आओ तुहानूं वीडियो भी दिखाते हाँ जिस विच बीबी ने खुद सारी कहानी दसी है ते अपनी एक इंटरव्यू भी दिती है। कितों कीती आपने? बीए मैं कीती कन्या कॉलेज कपूरथला तो, डिप्लोमा मैं कर दी लाइफ खालसा कॉलेज जलंधर। अच्छा जी, ते सच्ची गल है कि आप दी खैर शौक सही? हाँ जी। किदां हो? मैंने आज एक महीना 4 तारीख तो मेरा सिर दर्द करता सी, मैं बड़ी के रही सी ठीक आ, तू टेंशन आ तेरे? मैं मेरे कोई भी दिमाग की टेंशन नहीं, तू बिलकुल ठीक आ, तू कॉलेज जाया कर। मैं मेरा सिर बहुत दर्द करता। मैं घर आ गई, मेरिया 2 दिन बाद अखा की लाइट चलेगी। फिर असी खन्ने गए, खन्ने भी मैनू नहीं फर्क पिया, खन्ने भी फिर मैनू कर लिया। फिर मैं क्या, मैंने गुरु रामदास सरोवर बच्चे इनान करा दो। अज मैं 5 इनान किए गुरु रामदास सरोवर, अज मेरी लाइट आ गई। मैंने कन्ना तो भी नहीं सुनना, 10 दिन हो गए मैंने कन्ना तो भी नहीं सुनना सी। मैनू 2 दिन ही होए कन्ना तो नहीं सी सुनना। कल मैनू एक ਹੁਣ ਬਿਲਕੁਲ ਠੀਕ ਦਿਖ ਰਿਹਾ? ਕੱਲ ਮੇਰਾ ਇੱਕ ਵੀਲ ਚੇਅਰ ਤੇ ਨਾਲ ਮੈਨੂੰ ਵੀਲ ਚੇਅਰ ਤੇ ਲੈ ਕੇ ਗਿਆ ਸੀ ਕੱਲ। ਇੱਕ ਕੱਲ ਵੀਲ ਚੇਅਰ ਨਾਲ ਠੇਡਾ ਲੱਗਾ, ਮੈਨੂੰ ਪਹਿਲਾਂ ਹੀ ਕੰਨਾਂ ਵਿੱਚ ਆਵਾਜ਼ ਆ ਗਈ ਇੱਕ ਠੇਡਾ ਲੱਗਣਾ, ਇੱਕ ਕੰਨ ਤੋਂ ਸੁਣ ਲੱਗ ਪੈਣਾ। ਮੇਰਾ ਲੈਫਟ ਸਾਈਡ ਤੋਂ ਕੰਨ ਜਿਹੜਾ ਸੀ ਉਹ ਸੁਣਨ ਲੱਗ ਪਿਆ ਸੀ ਕੱਲ। ਪਹਿਲਾਂ ਮੈਨੂੰ ਲਿਖ ਕੇ ਦੱਸਦੇ ਸੀ ਕੀ ਖਾਣਾ, ਮੈਂ ਲਿਖ ਕੇ ਦੱਸਦਾ, ਮੈਂ ਬੋਲ ਕੇ ਦੱਸਦੀ ਸੀ। ਹੁਣ ਸਾਰਾ ਸੁਣਦਾ? ਹਾਂ, ਮੈਂ ਸਾਰਾ ਸੁਣਦਾ। ਹੁਣ ਸਾਰਾ ਲਿਖਦਾ? ਹਾਂ ਲਿਖਦਾ, ਮੈਨੂੰ ਸਭ ਕੁਝ ਦੇਖਦਾ। ਮੈਂ ਹੁਕਮਨਾਮਾ ਵੀ ਪੜ੍ਹ ਕੇ ਆਈ, ਰਾਮਦਾਸ ਦੇ ਦਰਸ਼ਨ ਵੀ ਕਰਕੇ ਆਈ। ਜਦ ਮੈਂ ਇਸ਼ਨਾਨ ਕਰਕੇ ਬਾਹਰ ਨਿਕਲੀ, ਇੱਕ ਕਬੂਤਰ ਉੱਤੇ ਬੈਠਾ ਦਿਸਿਆ। ਦਰਬਾਰ ਸਾਹਿਬ ਵਿੱਚ ਕੋਈ ਵੀ ਕੰਮ ਅਸੰਭਵ ਨਹੀਂ ਹੈ। ਵਿਸ਼ਵਾਸ ਅਤੇ ਸੱਚੇ ਮਨ ਨਾਲ ਕੀਤੀ ਹਰ ਅਰਦਾਸ ਪੂਰੀ ਹੋ ਜਾਂਦੀ ਹੈ। ਐਸੇ ਹੀ ਕਈ ਹੋਰ ਕਿੱਸੇ ਵੀ ਅਸੀਂ ਸੁਣਦੇ ਹਾਂ ਕਿ ਦਰਬਾਰ ਸਾਹਿਬ ਵਿੱਚ ਆਏ ਵਿਕਲਾਂਗ ਬੰਦੇ ਦੀ ਵੀ ਸਾਰੀ ਦੁੱਖ ਦਰਦ ਦੂਰ ਹੋ ਗਏ ਅਤੇ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋ ਗਿਆ। ਇੱਕ ਅਸੀਂ ਵੀਡੀਓ ਵੀ ਦੇਖੀ ਸੀ ਕਿ CCTV ਫੁਟੇਜ ਇਸ ਦੀ ਬਣੀ ਸੀ ਕਿ ਇੱਕ ਲੜਕਾ ਜਿਸ ਨੂੰ ਵੀਲ ਚੇਅਰ 'ਤੇ ਬਿਠਾ ਕੇ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਲਈ ਲਿਜਾਇਆ ਜਾ ਰਿਹਾ ਸੀ, ਉਹ ਪਹਿਲਾਂ ਤਾਂ ਬੈਠਾ ਹੋਇਆ ਸੀ। ਜਦੋਂ ਅਰਦਾਸ ਹੋ ਰਹੀ ਸੀ ਤਾਂ ਉਹ ਆਪਣੇ ਪੈਰਾਂ 'ਤੇ ਆਪਣੇ ਆਪ ਹੀ ਖੜ੍ਹਾ ਹੋ ਗਿਆ। ਇਸ ਨੂੰ ਗੁਰੂ ਰਾਮਦਾਸ ਜੀ ਦੀ ਸ਼ਕਤੀ ਹੀ ਕਹਿ ਸਕਦੇ ਹਾਂ, ਕਿਉਂਕਿ ਜਿਸ 'ਤੇ ਉਸਦੀ ਨਿਗਾਹ ਪੈਂਦੀ ਹੈ ਉਹ ਜ਼ਿੰਦਗੀ ਵਿੱਚ ਸਫਲ ਹੋ ਜਾਂਦਾ ਹੈ। ਤੁਸੀਂ ਇਸ ਬੀਬੀ ਨੂੰ ਹੀ ਲੈ ਲਓ, ਜਿੱਥੇ ਸਾਰੇ ਡਾਕਟਰ, ਸਾਰੀ ਸਾਇੰਸ, ਮੈਡੀਕਲ ਸਾਇੰਸ ਫੇਲ ਹੋ ਗਈ। ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਅੱਖਾਂ ਤਾਂ ਬਿਲਕੁਲ ਠੀਕ ਹਨ ਪਰ ਰੋਸ਼ਨੀ ਕਿਉਂ ਨਹੀਂ ਆ ਰਹੀ। ਉੱਥੇ ਹੀ ਗੁਰੂ ਰਾਮਦਾਸ ਜੀ ਨੇ ਆਪਣੀ ਸਾਇੰਸ ਦਾ ਨਜ਼ਾਰਾ ਦਿਖਾਇਆ, ਇੱਕ ਚਮਤਕਾਰ ਦਿੱਤਾ ਅਤੇ ਉਸ ਲੜਕੀ ਦੀਆਂ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ। ਦਰਬਾਰ ਸਾਹਿਬ ਵਿੱਚ ਐਸੇ ਚਮਤਕਾਰ ਹੁੰਦੇ ਆਏ ਹਨ, ਹੁੰਦੇ ਵੀ ਹਨ ਅਤੇ ਹੁੰਦੇ ਵੀ ਰਹਿਣਗੇ, ਕਿਉਂਕਿ ਉਸ ਸਥਾਨ ਤੋਂ ਕੋਈ ਵੀ ਖਾਲੀ ਹੱਥ ਵਾਪਸ ਨਹੀਂ ਜਾ ਸਕਦਾ। ਚਾਹੇ ਦੁੱਖ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ, ਗੁਰੂ ਸਾਹਿਬ ਆਪਣੀ ਕਲਾ ਵਰਤਾ ਕੇ ਉਸ ਦੁੱਖ ਨੂੰ ਦੂਰ ਕਰ ਦਿੰਦੇ ਹਨ ਅਤੇ ਉੱਥੋਂ ਕੋਈ ਵੀ ਖਾਲੀ ਹੱਥ ਵਾਪਸ ਨਹੀਂ ਜਾਂਦਾ। ਜੋ ਵੀ ਸੱਚੇ ਹਿਰਦੇ ਨਾਲ, ਸੱਚੀ ਨੀਤ ਨਾਲ ਗੁਰੂ ਸਾਹਿਬ ਕੋਲੋਂ ਮੰਗਦਾ ਹੈ ਉਹ ਦੇ ਦਿੰਦਾ ਹੈ। ਉਸਦੇ ਘਰ ਦੇਰ ਹੈ, ਅੰਧੇਰ ਨਹੀਂ। ਉਹ ਸਾਡੀ ਅਰਦਾਸ ਜ਼ਰੂਰ ਮੰਨ ਲੈਂਦਾ ਹੈ ਕਿਉਂਕਿ ਸਾਡਾ ਪਿਤਾ ਹੈ। ਅਸੀਂ ਜੇਕਰ ਗੁਰੂ ਵੱਲੋਂ ਬਖਸ਼ੀ ਹੋਈ ਗੁਰਬਾਣੀ ਨਾਲ ਜੁੜੇ ਰਹਾਂਗੇ, ਸਾਡੇ ਵੱਲ ਕੋਈ ਦੁੱਖ ਦੇਖ ਵੀ ਨਹੀਂ ਸਕਦਾ, ਸਾਨੂੰ ਛੂਹ ਨਹੀਂ ਸਕਦਾ, ਸਾਡੇ ਕੋਲ ਆ ਨਹੀਂ ਸਕਦਾ। ਅਸੀਂ ਜਿੰਨਾ ਚਿਰ ਗੁਰੂ ਦੇ ਲੜ ਨਾਲ ਲੱਗੇ ਹਾਂ, ਉਹਨਾਂ ਚਿਰ ਸਾਡੀ ਵਾਹ ਵੱਲ ਵੀ ਕੋਈ ਨਹੀਂ ਦੇਖ ਸਕਦਾ, ਕਿਉਂਕਿ ਸਾਡੀ ਰੱਖਿਆ ਗੁਰੂ ਆਪ ਕਰਦਾ ਹੈ।
ਸ਼੍ਰੀ ਦਰਬਾਰ ਸਾਹਿਬ ਜੀ ਦੇ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਅੱਜ ਤੱਕ ਬਹੁਤ ਰੋਗੀ ਠੀਕ ਹੋਏ ਹਨ ਅਤੇ ਬਹੁਤ ਹੀ ਹੋਣਗੇ। ਸੋ ਗੁਰੂ ਪਿਆਰਿਓ, ਜਿੰਨਾ ਹੋ ਸਕੇ ਗੁਰਬਾਣੀ ਨਾਲ ਜੁੜੋ, ਦਰਬਾਰ ਸਾਹਿਬ ਮੱਥਾ ਟੇਕੋ, ਆਪਣੇ ਦੁੱਖ ਦੂਰ ਕਰੋ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ। ਸਾਡੇ ਚੈਨਲ 'ਤੇ ਆਉਣ ਵਾਲੀਆਂ ਅਗਲੀਆਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਨੋਟੀਫਿਕੇਸ਼ਨ ਦਾ ਬੈਲ ਆਈਕਨ ਵੀ ਔਨ ਕਰ ਦੇਣਾ। ਧੰਨਵਾਦ ਦੋਸਤੋ।